नाज़रीन, साढ़े अज का टॉपिक आ कि बेरोजगारी बेरोजगारी कि खत्म की जाए। प्लस वेले इंसान इज इक्वल टू यूट्यूबर। बेरोजगारी ते नौजवानों का तेजी नाल यूट्यूब की तरफ होना। जेड़ा बंदा नाले ये वीडियो देख रहा ना वो चैनल नू सब्सक्राइब कर ले। वो परेशान ना होवे, ओदी बेरोजगारी खत्म। बस वीडियो एंड तक देखो। आज ही अपना चैनल बना ले यूट्यूब ते आवे। नाज़रीन, वधदी हुई बेरोजगारी ते दुनिया दा नौ ते दुनिया दा नौजवानों दा बुढ़िया दा हर बंदे दा यूट्यूब की तरफ होना, ये की वजह वा? नहीं बुढ़िया दा कुकिंग कुकिंग दे जाने बड़े हो यो मान। नाज़रीन यो मान हेलो, कौन है तुम? इन्होंने पहले नहीं देखा होगा मेरे चैनल के उपर। तुम देखा हो मेरे बड़े अच्छे दोस्त भी ने, यूनीवर्सिटी फैलो भी ने, स्कूल फैलो भी ने। इन्होंने तुम्हें मैं की दास्तान सारी सुनावगा। उमर मेरा स्कूल का दोस्त, ये अजकल DVM डंगर डाक्टर आ। तो जहांगीर तरीन जेडे इमरान खान के ATM मनिया जाता वा, उन्होंने सज्जे हाथ मनिया जाता वा। असं किसी को गिफ्ट करते हैं, वो तो वो 250 रुपये वाली घड़ी गिफ्ट कर दें। तो उन्होंने इमरान खान को हैलीकॉप्टर गिफ्ट किया, तो उन्होंने फार्म के उपर ही होंगे। आ साडे दोस्त ने अब्दुल सलाम साहब, इन्होंने मेरे नाल यूनीवर्सिटी के BS ऑनर कंप्यूटर साइंस किया होया। माड़ा वक्त सारा गुजार रहा। ठीक है, मसला पढ़े लिखे आज सारे बंदे जिन्हें तो नज़र आ रहे स्क्रीन के सामने, ये सारे पढ़े लिखे हुए ने। लेकिन नौकरी ना लभना ता इन का यूट्यूब तरफ आना सीगा, या की वजूहत सी उहदे बारे सारा गुफ्तगू कर रहे हैं। तुम सारे अपने चैनल बारे सानू दसो की सूरत हाल है। असी बेशक है पढ़े लिखे हैं, लेकिन साडी वीडियो ज़्यादातर अनपढ़ लोग देखते। अच्छा, ये गल तो ये तक सानू भी नहीं समझ आई, लेकिन यह है कि अगर तुम ये वीडियो देख रहे हैं तो तुम कुछ बन जाओगे। क्योंकि ऐसे ही कुछ नहीं बने। आप डंगर टिके रहा कहना कुछ बन जाओगे। अच्छा, किन्ने सब्सक्राइबर ने तुहाडे? मेरे सब्सक्राइबर वो चीज है जिहड़ी कदी गिनी नहीं जा सकती। तू कह कि की हो गई सी एक बार? तू कह YouTube दा मेनू ईमेल आई के भाई जाना है। ओ यार चुप, ओ चुप करो। YouTube हैंग हो गया। तो गल सुनो, तू कह बुढ़िया अपनी उम्र, बंदे अपनी तनखा, ते उमर अपने सब्सक्राइबर नहीं दस सकदा। सॉरी यार, ऐ वो चीज है सड़क मुड़ के पूछना भी ना। टोटल कितने सब्सक्राइबर ने? टोटल नहीं दसी देंदे फिर भी। टोटल काफी दा अंदाजा ला लो कि तकरीबन कोई 350 सब्सक्राइबर ने भाई होने का। लेकिन जिथे भी जाते हैं उत्थे जनाब जी कहते हैं यूट्यूबर ना, यूट्यूबर पता नहीं यार कोई चीज आ गई है, सेल्फियां लेंदे ऑटोग्राफ लेंदे यूट्यूबर। असीं साढ़े सज्जे पासे जिहड़े ने, लेकिन एक कामयाब तरीन यूट्यूबर ने। इन्होंने यूनीवर्सिटी ऑफ एग्रीकल्चर फैसलाबाद के ग्रैजुएशन करने तो बाद जो देखी बेरोजगारी बहुत ज़्यादा वा, इन्होंने अपना एक चैनल बनाया। चैनल बना के अज आसमान की बुलंदियों छू रहे हैं। तो इन्होंने बारे पूछते हैं कि कितना महीना कमा रहे हैं जी भाजी? हाँ, सब तो सा मेन यूट्यूबर है जो 350 सबसक्राइबर है। यह सब तो वाला यूट्यूबर जो टोटल व्यू जो टॉप का गया 30-35 है जी। तो 15 अपने व्यू होंगे जो बार बार चेक कर रहे कितने व्यू आ रहे। किसी भी तरीके ट्रिक चाहिए, व्हाट्सएप के उपर, फेसबुक के उपर की होगा, किसी की फेसबुक आईडी डोनी है, किसी का फेसबुक पेज डोना, किसी का चैनल हैंग करना, ये वो कुछ भी करना, किसी बंदे ने भी डाणा हो तो इन्होंने को पूछ लेना। ठीक है जी, मौलवी है ना हल्के तुम भी दसन गए इनका चैनल ट्रिक ही बोए तो ट्रिक करते हैं, अखीर कर देते हैं। तो साडा अज्ज दा टॉपिक सीगा कि बेरोजगारी तो नौजवानों का यूट्यूब तरफ आना किदां खत्म की, किदां खत्म बेरोजगारी किदां खत्म की जा सकती है, यूट्यूब कि रोकया जा सकता। तुम देखा होगा हर बंदा ही हर घर के यूट्यूबर जम रहा, रोज़ जम रहा, तो धड़ाधड़ जम बन नहीं रहा कि कामयाब यूट्यूबर कौन होंगे? इट पट्टा यूट्यूबर निकल लो, वो तो कहते सिट पुट्टो वकील निकलता। नहीं हम यूट्यूबर हो गए, यूट्यूबर हो ही बहुत गए हो, कितना रो सकते हैं? इट पुट्टो एम फिल्म निकलता। कितने पैसे निकल होंगे, मतलब बंदा महीने कितने पैसे कमा सकता? लखा कमाते जी, लखा लोग, मैं खुद लखा कमा रहा। कसम है, कसम है, अजी बार मेहरान थोड़ी है, मेहरान जी खड़ी अपनी है, लख रुपए की ली है, लख रुपए की मेहरान ली, क्या बात है यार। तुसी भी कुछ लिया यूट्यूब परेशान कर रहे अपने यूट्यूबरों को? तो लिया कुछ यूट्यूब तो, असी बहुत कुछ लिया।
बस एक वीडियो चढ़ी थी मेरी चढ़ी सी आया मैं हूँ खोल के देख लाना तुम चेक कर सकते हैं बेशक झूठ बोल रहा 2200 कभी भी ना लगता है जी 2200 है वा यार इन्हें गल सच है 2200 है लेकिन तिना साल तिना साल 2200 हो रमजान के रमजान लोग नाथ सुनते हैं तीन रमजान सुन शरीफ होना हो चैनल खोल की नाम शरीफ चैनल मेरा चैनल है जी गदाए मदीना चैनल खोल के नाता सुन सकते हैं तो ट्रिकी बॉय खोल के तुसी ट्रिक ले सकते हैं तो साडा चैनल खोल के तुसी जिहड़ा फन जिहड़ा ना इंटरटेनमेंट वो ले सकते हैं तो मैं हुण इह अपने दोस्त नाल गलबात कर रहा सीगा कि देखो कि कुछ देर पहलों लोग सिंपल BMA करते सीगे तो सारी वाम उधर बढ़ गई फिर किसी ने कहा यार तुसी BSCS कर लो बड़ा स्कोप आ उस सारे उधर बढ़ गए स्कोप जीरो हो गया हूँ लोगों को पता नहीं किन्ने दसता कि यूट्यूब वाला जो बड़ा स्कोप आ जे इसी तरह फार्म आँदी रही मैं लगता किधर भी स्कोप जीरो हो जाना की हो सकता आने वाले टाइम में तुम यूट्यूब की देख रहे हैं आने वाले टाइम से यूट्यूब तो अन्नी पै रही है समझ लो गुंगी नहीं पै रही अन्नी पै रही वजह यह है कि हर बंदा जो बंदा बेरोजगार है वह कहता यार चलो अपना चैनल बनाने पैसा ही पैसा यूट्यूब थोड़ी देर आ गया ना निकल जाता तीन वीडियो छुट्टिया चार छुट्टिया निकल जाता सब तो औखा काम सब्सक्राइबर कराना हाँ सब तो औखे सब तो औखा काम सब्सक्राइबर कराना 1000 सब्सक्राइबर ते शुगल वाली गल ते नहीं है ओके ਤੁਹਾਡੇ ਯਾਰ ਬੇਲੀ ਕਿੰਨੇ ਹਜ਼ਾਰਾਂ ਚ ਹੋਣਗੇ ਲੇਕਿਨ ਸਬਸਕ੍ਰਾਈਬਰ ਕੋਈ ਨਹੀਂ ਕਰਦਾ ਸਬਸਕ੍ਰਾਈਬ ਕੋਈ ਨਹੀਂ ਕਰਦਾ ਇਹਦਾ 350 ਸਬਸਕ੍ਰਾਈਬਰ ਸਿਰ ਰਮਜ਼ਾਨ ਚ ਹੀ ਹੁੰਦਾ ਜੀ ਓਏ ਹੋਏ ਹੋਏ ਸਹੀ ਗੱਲ ਹੈ ਵੀਡੀਓਜ਼ ਦੇਖਿਆ ਕਰੋ ਤੇ ਉਹਨੂੰ ਦੋਜੀ ਲੋਕਾਂ ਤੱਕ ਵੀ ਪਹੁੰਚਾਇਆ ਕਰੋ ਸ਼ੇਅਰ ਕਰਿਆ ਕਰੋ ਕੋਈ ਚੰਗੀ ਚੀਜ਼ ਵੀ ਸ਼ੇਅਰ ਕਰ ਲਿਆ ਕਰੋ ਕਦੀ ਬਾਕੀ ਅਗਰ ਤੁਸੀਂ ਨੀਮ ਨੂੰ ਗੱਲ ਸੁਣੋ ਜਿਹੜੀ ਖਵਾਤੀਨ ਘਰਾਂ 'ਚ ਬੈਠੀਆਂ ਵਾ ਉਹਨਾਂ ਨੂੰ ਕੀ ਸਬਕ ਦੇਣਾ ਚਾਹੁੰਦੇ ਆਪਣਾ ਚੈਨਲ ਬਣਾ ਕਿਸ ਤਰ੍ਹਾਂ ਉਹ ਕਮਾ ਸਕਦੀਆਂ ਨੇ ਆਨਲਾਈਨ ਉਹਨਾਂ ਨੂੰ ਸਾਡੇ ਦੋਸਤ ਵਿਚਾਰੇ ਨੂੰ ਪਤਾ ਨਹੀਂ ਹੈਗਾ ਜਾਂ ਉਹਨਾਂ ਕੋਲ ਬੜੇ ਮਵਾਕੇ ਆ ਉਹ ਆਰਟਿਸਟ ਹੁੰਦੀਆਂ ਬਹੁਤ ਅੱਛੀਆਂ ਕੁਕਿੰਗ ਕਰ ਸਕਦੀਆਂ ਵਾ ਬਿਊਟੀਸ਼ੀਅਨ ਦੇ ਕਰ ਸਕਦੀਆਂ ਵਾ ਬਹੁਤ ਉਹਨਾਂ ਕੋਲ ਮਵਾਕੇ ਹੁੰਦੇ ਆ ਘਰ ਬਹਿ ਕੇ ਬਹੁਤ ਸਾਰਾ ਪੈਸਾ ਕਮਾ ਸਕਦੀਆਂ ਵਾ ਯੂਟਿਊਬ ਤੋਂ ਕੰਮ ਕਰਨਾ ਹੋਵੇ ਕਿੰਨੀ ਇਨਵੈਸਟਮੈਂਟ ਚਾਹੀਦੀ ਸ਼ੁਰੂ 'ਚ ਇਨਵੈਸਟਮੈਂਟ ਜ਼ੀਰੋ ਆ ਜੀ ਤੁਹਾਡੀ ਸਿਰਫ ਇੱਕ ਟ੍ਰਾਈਪੋਡ ਚਾਹੀਦਾ ਵਾ ਤਾਂ ਹੀ ਤਾਂ ਚੈਨਲ ਜ਼ੀਰੋ कोई माड़ी मोटी तो होंगी है ना एक 1200 का ट्राइपॉड 1500 का माइक होना यार एक मोबाइल होना तू जीरो करी जाना कुछ तू दस ना यार मोबाइल तो उसको मोबाइल भाई तड़को है तो तुम यूट्यूब चला लगे ठीक है नहीं नहीं कोई बटन वाला भी होंगे ना तुम दसो कि भाई टच मोबाइल पूरी गल दस एक टच मोबाइल बाकी अगे अपनी किस्मत है कि ਤੁਹਾਡਾ ਕੰਟੈਂਟ ਕਿਹਦਾ चैनल बनाया ते तकरीबन एक महीने दे विच ही साडियां दो वीडियो वायरल हो गईयां माशाल्लाह मैं चैनल बनाया जी ट्रिक का ना मैं ट्राईपॉड की लोड पई ना माइक की लोड पई मेरे को मोबाइल सी नेट सी नेट सी मोबाइल लोगों की वीडियो ਜ਼ੀਰੋ ਇਨਵੈਸਟਮੈਂਟ ਚੁੱਕ ਕੇ ਸਾਹਮਣੇ ਲਾਓ ਚਾੜੋ ਇਨਵੈਸਟਮੈਂਟ ਨਹੀਂ ਯਾਰ ਮੇਰੀ ਗੱਲ ਸੁਣੋ ਅਪਲੋਡ ਕਰਨ ਵਾਸਤੇ ਨੈੱਟ ਵੀ ਚਾਹੀਦਾ
ਤੁਸੀਂ ਮੇਰੀ ਗੱਲ ਨੂੰ ਈਜ਼ੀ ਲੈ ਰਹੇ ਹੋ। ਮੈਂ ਤਾਂ ਹਰ ਬੰਦੇ ਨੂੰ ਹੁੰਦਾ ਇੱਕ ਆਪਣੀ ਗੱਲ ਸੁਣ, ਇੱਕ ਬੁੜੀ ਨੇ ਹੁਣ ਸਾਹਮਣੇ ਸਲਾਈ ਕਰਨੀ ਆ, ਆਪਣੀ ਬੇਟੀ ਨੂੰ ਕਹੂਗੀ ਜਾਂ ਆਪਣੀ ਇੱਕ ਛੋਟੀ ਭੈਣ ਨੂੰ ਕਹੇਗੀ ਮੋਬਾਈਲ ਫੜੇ ਖੜੀ ਹੋ ਮੈਂ ਵੀਡੀਓ ਬਣਾਉਣੀ ਆ। ਇਹ ਕੰਟੈਂਟ ਤੇ ਡਿਪੈਂਡ ਕਰਦਾ, ਕੰਟੈਂਟ ਕਿਸ ਟਾਈਪ ਦਾ। ਦੇਖੋ ਨਾ ਕੰਟੈਂਟ, ਉਹਨੇ ਖਾਣਾ ਪਕਾਉਣਾ ਦੱਸਣਾ ਵਾ, ਤੂੰ ਕਿੱਦਾਂ ਦੱਸ ਸਕਦੀ ਬਗੈਰ ਕੈਮਰਾ? ਫਿਰ ਉਹਨੂੰ ਲੈਣਾ ਪੈਣਾ, ਮਗਾਣਾ ਲੈਣਾ ਪੈਣਾ, ਇੱਕ ਟਰਾਈ ਪੋਟ 1000 ਰੁਪਏ ਦਾ ਹੋਣਾ, ਤਾਂ ਕਿ ਆਪਣੇ ਗੱਲ ਹੋ ਗਈ ਆਪਣੇ ਜੇ ਮਸਲੇ ਦੀ ਸ਼ਾਦੀਸ਼ੁਦਾ ਵਾ ਤਾਂ ਆਪਣੇ ਖਾਮਦ ਨੂੰ ਕਵੇ, ਜਿੰਨੀ ਸ਼ਾਦੀ ਤਾਂ ਆਪਣੇ ਭਰਾਵਾਂ ਨੂੰ ਕਵੇ ਮਸਲੇ ਕਿ ਇੱਕ ਇਹਨੂੰ ਕੀ ਆਸ ਆਇਆ ਇੱਕ ਸ਼ਾਦੀਸ਼ੁਦਾ ਜੇ ਫਿਰ ਵੀ ਨਹੀਂ ਸ਼ਾਦੀਸ਼ੁਦਾ ਤੇ ਨਮਾਨਾ ਰਾਬਤਾ ਕਰ ਸਕਦੇ ਨਾਸੀਨ। ਇੱਕ ਟ੍ਰਾਈਪੋਡ 1000 ਰੁਪਏ ਦਾ ਹੋਣਾ, ਇੱਕ ਕਲਰ ਮਾਈਕ 1000 ਰੁਪਏ ਦਾ, 2000 ਹੋ ਗਿਆ। ਮੋਬਾਈਲ ਤੁਹਾਡੇ ਖਾਵਾਂ ਕੋ ਹੋਣਾ, ਜਦੋਂ ਰਾਤ ਨੂੰ ਸੌਂ ਜਾ ਕਰੇ ਮੋਬਾਈਲ ਦੇ ਉੱਪਰ ਤੁਸੀਂ ਵੀਡੀਓ ਬਣਾ ਸਕਦੇ ਹੋ, ਦਿਨੇ ਵੀ ਬਣਾ ਸਕਦੇ ਹੋ, ਡੇ ਦੇ ਵਿੱਚ ਵੀ ਬਣਾ ਸਕਦੇ ਹਾਂ ਨਾਸੀਨ। ਬਣਾ ਕੇ ਵੀਡੀਓ ਐਡਿਟ ਕਰਨਾ ਤੁਹਾਨੂੰ, ਅਸੀਂ ਸਾਡੇ ਜਿਹੜੇ ਦੋਸਤ ਨੇ ਟ੍ਰਿਕੀ ਬੋਏ, ਇਹਨਾਂ ਦੇ ਚੈਨਲ ਦੇ ਉੱਪਰ ਆਓ, ਟ੍ਰਿਕ ਦੇ ਉੱਪਰ ਇਹ ਤੁਹਾਨੂੰ ਦੱਸਣਗੇ ਵੀਡੀਓ ਕਿਸ ਤਰ੍ਹਾਂ ਐਡੀਟਿੰਗ ਕਰਨੀ ਆ, ਮੈਂ ਦੇ ਦਾਂਗਾ ਐਡੀਟਿੰਗ ਕਿਸ ਤਰ੍ਹਾਂ ਕਰਨੀ, ਥੰਬਨੇਲ ਕਿਸ ਬਣਾਉਣਾ, ਸਾਰੀ ਤੁਸੀਂ ਇਨਫੋਰਮੇਸ਼ਨ ਕੋਲ ਲੈ ਸਕਦੇ ਫਰੀ ਆਫ ਕੋਸਟ। ਤੁਸੀਂ ਵੀ ਘਰ ਦੇ ਵਿੱਚ ਬਹਿ ਕੇ ਲੱਖਾਂ ਰੁਪਇਆ ਕਮਾ ਸਕਦੇ ਆ ਤੁਸੀਂ। ਆ ਰਿਕੁਆਇਰਮੈਂਟ ਯਾਰ, ਲੇਟ ਹੋ ਗਏ ਯਾਰ, ਇੰਗਲਿਸ਼ ਵੀ ਠੀਕ ਆ, ਪੜ੍ਹਿਆ ਲਿਖਿਆ ਵੀ ਆ, ਫਸਲੀ ਬਟੇਰੇ ਨੀ ਬਣਨਾ, ਦੋ ਵੀਡੀਓ ਪਾਈ ਤਿੰਨ ਪਾਈ ਨੱਸ ਗਏ ਨੇ, ਇਹ ਕੰਮ ਨੀ ਹੋਣਾ। ਰੈਗੂਲਰ ਵੀਡੀਓ ਅਪਲੋਡ ਕਰਨੀਆਂ ਵਾ, ਨਹੀਂ ਵਿਊ ਆ ਰਿਹਾ, ਨਹੀਂ ਸਬਸਕ੍ਰਾਈਬਰ ਆ ਰਿਹਾ, ਲੱਗੇ ਰਹਿਣਾ ਸਾਲ ਦੋ ਸਾਲ ਤੁਹਾਨੂੰ ਕਾਮਯਾਬੀ ਮਿਲੂਗੀ। ਇਸ ਗੱਲ ਦੀ ਗਰੰਟੀ ਹੈ ਕਿ ਤੁਸੀਂ ਲੱਗੇ ਨੇ ਤੁਹਾਨੂੰ ਕਾਮਯਾਬੀ ਮਿਲੂਗੀ। ਉਮਰ ਬਾਈ ਤੁਹਾਡੇ ਸਾਹਮਣੇ ਲਾਈਵ ਐਗਜ਼ਾਮਪਲ ਆ, 3 ਸਾਲ ਹੋ ਗਏ, 350 ਸਬਸਕ੍ਰਾਈਬਰ, ਹੌਸਲਾ ਚੈੱਕ ਕਰੋ, ਜਿਗਰਾ ਚੈੱਕ ਲੱਗਾ ਨਹੀਂ ਹਟ ਰਿਹਾ, ਅਸੀਂ ਰੋਕ ਰਹੇ ਹਾਂ, ਉਹ ਹਟ ਨਹੀਂ ਰਹੇ, ਕਹਿੰਦਾ ਨਹੀਂ ਮੈਨੂੰ ਲੱਗੇ ਰਹਿਣ ਦਾ, ਮੈਂ ਮਿਹਨਤ ਕਰਨੀ ਆ। ਇੱਕ ਬੰਦਾ ਇੱਕ ਕੰਟੈਂਟ ਦੇ ਵਿੱਚ ਕਾਮਯਾਬ ਨਹੀਂ ਹੁੰਦਾ, ਮਸਲਨ ਕਿ ਕੋਈ ਕਿਸੇ ਨੇ ਬਣਾ ਲਿਆ ਚੈਨਲ, ਠੀਕ ਹੈ, ਤੁਸੀਂ ਆਪਣੇ ਕੰਟੈਂਟ 'ਚ ਕਾਮਯਾਬ ਨਹੀਂ ਹੋਏ, ਤੁਸੀਂ ਹੁਣ ਕੀ ਕਰੋਗੇ ਅੱਗੇ ਜਾ ਕੇ? ਮੈਂ ਉਹ ਕੰਟੈਂਟ ਨੂੰ ਚਲਾਵਾਂਗਾ, ਮੇਰੀ ਬਸ 2 ਮਹੀਨੇ ਦੀ ਡਿਗਰੀ ਰਹਿ ਗਈ ਹੈ ਜੀ, ਉਸ ਤੋਂ ਬਾਅਦ ਇਨਸ਼ਾਅੱਲਾ ਰੈਗੂਲਰ ਵੀਡੀਓਜ਼ ਆਣਗੀਆਂ ਤੇ ਇਨਸ਼ਾਅੱਲਾ ਅੰਨੀ ਪਾ ਦੇਣੀ। ਇੱਕ ਮੱਝ ਨੂੰ ਟੀਕਾ ਲਾਉਣ ਦੇ ਕਿੰਨੇ ਪੈਸੇ ਲੈਣਾ? ਇੱਕ ਮੱਝ ਨੂੰ ਟੀਕਾ ਲਾਉਣ ਦੇ ਆਨਰ ਤੇ ਡਿਪੈਂਡ ਕਰਦਾ ਜੀ, ਜੇ ਅਮੀਰ ਆਨਰ ਆ ਤਾਂ ਹਾਂ ਉਹਨੂੰ ਫਾਹ ਪਾ ਦਿਓ, ਮੱਝ ਤੇ ਡਿਪੈਂਡ ਨਹੀਂ ਕਰਦਾ, ਅਮੀਰ ਤੇ ਕਿੰਨੇ ਪੈਸੇ ਲੈ ਲੈਣਾ ਤੂੰ? ਉਹਨੂੰ ਫਾਹ ਪਾ ਦਈਦਾ ਦੁਨੀਆ ਯਾਰ, ਸਿੱਧੀ ਗੱਲ ਦੱਸਣਾ ਯਾਰ, ਕਿੰਨੇ ਲੈ ਲੈਣਾ? ਇੱਕ ਮਿੰਟ ਯਾਰ, ਕਿੰਨੇ ਲੈ ਲੈਣਾ? 500,000 ਰੁਪਇਆ ਲਈ ਜਾਂਦਾ ਵਾ, ਫਾਹ ਪਈ ਜਾਂਦਾ ਵਾ, ਓਏ ਗੱਲ ਸੁਣ ਮੇਰੀ, ਮੈਨੂੰ ਲੱਗਦਾ ਨੀਤਾ ਤੋਂ ਮਰਾਦਾ ਵਾ, ਇਹ ਉਧਰ ਫਾਹ ਪਾ ਰਿਹਾ, ਲੈ ਤਾਂ ਹੀ ਕਾਮਯਾਬ ਨਹੀਂ, ਦੁਨੀਆ ਦੇ ਵਾਸ ਚੱਲਣ ਵਾਸਤੇ ਯਾਰ। ਅੱਛਾ, ਨਹੀਂ ਸਾਡੇ ਭਾਈਆਂ ਵਰਗੇ ਕੁਛ ਹੁੰਦੇ ਆ ਜਿੰਨਾ ਕੁਛ ਜਾਈਦਾ ਵਾ, ਉਹ ਦਲਾਸਾ ਦੇ ਕੇ ਵੀ ਤੋਰ ਦਿੰਦੇ ਲੱਸੀ ਲੱਸੀ ਪਲਾ ਕੇ। ਜਾਂਗੇ ਤੇ ਤੁਸੀਂ ਡੇਰੀ ਫਾਰਮ ਤੇ ਆ, ਜੋ ਉਹਦੀ ਮੱਝ ਚੈੱਕ ਕਰਨੀ ਹੋਵੇ, ਟੀਕਾ ਲਾਉਣਾ ਹੋਵੇ, ਸਿਸਟਮ ਕਰਨਾ, ਉਹ ਕਿੰਨੇ ਪੈਸੇ ਦੇ ਦਿੰਦਾ ਤੁਹਾਨੂੰ? ਉਹ ਫਾਰਮ ਦੇ ਉੱਤੇ ਤਨਖਾਹ ਹੁੰਦੀ ਹੈ ਮਹੀਨੇ ਬਾਅਦ, ਕਿੰਨੀ ਕੁ? ਉਹ ਹੈ 70,000 ਰੁਪਏ। ਨਾਜ਼ਰੀਨ, ਬ੍ਰੇਕਿੰਗ ਨਿਊਜ਼, ਜਹਾਂਗੀਰ ਤਰੀਨ ATM ਇਮਰਾਨ ਖਾਨ, ਦਾਇਆਂ ਬਾਜ਼ੂ ਇਮਰਾਨ ਖਾਨ, ਉਹ 70,000 ਰੁਪਏ ਦਿੰਦਾ ਉਸ ਨੌਜਵਾਨ ਨੂੰ, ਇਹ ਉਹਦੇ ਡੇਰੀ ਫਾਰਮ ਦੇ ਉੱਪਰ ਆ, ਵੱਜਦਾ ਰਹਿਣ ਦਾ ਜਿਹੜਾ ਵੀ ਅੱਜ 70,000 ਰੁਪਇਆ। ਤੇ ਮੇਰਾ ਖਿਆਲ ਹੈ ਕਿ ਇਹ ਯੂਟਿਊਬ ਦੀ ਤਰਫ ਇਸ ਬੰਦੇ ਨੂੰ ਆਉਣਾ ਨਹੀਂ ਸੀ ਚਾਹੀਦਾ, ਨਹੀਂ ਸੀ ਚਾਹੀਦਾ ਜੀ, ਬਹੁਤ ਗਲਤੀ ਕੀਤੀ ਹੈ, ਲੇਕਿਨ ਬੰਦੇ ਦਾ ਸ਼ੌਕ ਸੀਗਾ, ਲੱਗਾ ਹੋਇਆ। ਜੇ ਯੂਟਿਊਬ ਸਾਨੂੰ ਦੇਖ ਰਿਹਾ, ਅਸੀਂ ਅਪੀਲ ਕਰਦੇ ਹਾਂ ਚੈਨਲ ਬੈਨ ਕੀਤਾ ਜਾਵੇ, ਉਮਰ ਨਾਮੀ ਕੋਈ ਸ਼ਖਸ ਦਵਾ ਆਉਂਦਾ ਯੂਟਿਊਬ, ਤਾਂ ਕਿ ਇਹ ਜਿਹੇ ਲੋਕ ਗਰੀਬਾਂ ਦਾ ਹੱਕ ਆ ਜਾਂਦੇ ਨੇ, ਜਿਹੜੇ ਲੋਕ ਕਾਮਯਾਬ ਹੋਣਾ ਚਾਹੁੰਦੇ ਨੇ ਇਹ ਉਹਨਾਂ ਦਾ ਅੱਗਾ ਮਾਰ ਦਿੰਦੇ ਨੇ, ਇਹ ਲੋਕ ਉਹਨਾਂ ਨੂੰ ਫਾਹ ਦੇ ਦਿੰਦੇ ਨੇ। ਨਾਸੀਨ, ਕੁਛ ਹੋਰ ਕਹਿਣਾ ਚਾਹੁੰਦਾ? ਮੈਂ ਇਹੀ ਕਹਿਣਾ ਚਾਹੁੰਦਾ ਵਾਂ ਕਿ ਇਹਨਾਂ ਦੀ ਚੈਨਲ ਸਬਸਕ੍ਰਾਈਬ ਕਰੋ, ਇਹਨਾਂ ਦੀ ਗੱਲਾਂ 'ਚ ਨਾ ਆਇਓ। ਵੇਖ ਨਾ, ਕੁੜੀ ਮੁੰਡਾ ਸੀਗੇ, ਉਹ ਮੁੰਡਾ ਕਹਿੰਦਾ ਯਾਰ, ਉਹਦਾ ਦੋਸਤ ਮੁੰਡੇ ਨੂੰ ਕਹਿੰਦਾ ਕੁੜੀ ਨੂੰ ਕਹਿ ਦੀ,
ਉਹਨਾਂ ਨੂੰ ਹੋਟਲ ਸੱਦਿਆ। ਉਹ ਮੁੰਡਾ ਹੁਣ ਗਿਆ, ਉਹ ਕਹਿੰਦਾ ਯਾਰ ਮੈਂ ਕਿੱਦਾਂ ਕੁੜੀ ਨੂੰ ਕਹੂੰਗਾ। ਉਹ ਬੈਠ ਕੇ ਕੁੜੀ ਦੇ ਦਿਲ 'ਚ ਅਰਮਾਨ, ਉਹ ਮੁੰਡੇ ਦਿਲ 'ਚ ਅਰਮਾਨ। ਉਹ ਕੁੜੀ ਕਹਿੰਦੀ ਕੀ ਕਹਿਣਾ ਵਾ, ਉਹ ਕਹਿੰਦੀ ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕਿਹੜੇ ਲਫਾਜ਼ 'ਚ ਕਹਾਂ। ਮੈਨੂੰ ਇਹ ਸਮਝ ਲੱਗ ਰਿਹਾ ਕਿ ਮੈਂ ਤੈਨੂੰ ਕਹਿ ਤਾ, ਉਸ ਤੋਂ ਬਾਅਦ ਮੈਨੂੰ ਬੁਲਾਊਂਗੀ ਨਹੀਂ ਬੁਲਾਊਂਗੀ, ਮੈਨੂੰ ਬਲੋਕ ਤਾਂ ਨਹੀਂ ਕਰ ਦੂੰਗੀ, ਮੈਂ ਤੂੰ ਮੇਰੇ ਤੋਂ ਵਿਛੜਨਾ ਜਾਵੇ ਮੈਨੂੰ ਡਰ ਲੱਗਣ ਦਿਆ। ਉਹ ਕਹਿੰਦੇ ਜੋ ਤੇਰੇ ਦਿਲ 'ਚ, ਕਹਿੰਦੇ ਕਹਿ ਦੇ ਆ ਮੇਰਾ ਚੈਨਲ ਸਬਸਕ੍ਰਾਈਬ ਕਰ। ਇਹ ਆਖਰੀ ਆਰਜ਼ੂ ਆ ਉਹਦੀ। ਉਹ ਵੀ ਸਾਡੇ ਤਰ੍ਹਾਂ ਯੂਟਿਊਬਰ ਸੀ, ਜਿਹੜਾ ਜ਼ਮਾਨੇ ਦਾ ਸਤਾਇਆ ਹੋਇਆ ਯੂਟਿਊਬਰ ਸੀ। ਆ ਮੇਰਾ ਚੈਨਲ, ਉਹਦਾ ਅਸਲ 999 ਸਬਸਕ੍ਰਾਈਬਰ ਹੋ ਗਏ ਸੀ, ਇੱਕ ਸਬਸਕ੍ਰਾਈਬਰ ਹੁੰਦਾ ਸੀ। ਨਾਜ਼ਰੀਨ, ਇਹ ਸਾਡਾ ਫੀਕਣ ਦਾ ਪ੍ਰੋਗਰਾਮ ਸੀਗਾ, ਇਹ ਸਾਡੇ ਯੂਟਿਊਬਰ ਦੀ ਲਾਈਫ ਸੀਗੀ। ਅਸੀਂ ਸਾਡੇ ਘਰ ਵੀ ਕੋਲ ਹੀ ਆ, ਅਤੇ ਜਨਾਬ ਤੁਹਾਨੂੰ ਜੇ ਵੀਡੀਓ ਬਹੁਤ ਅੱਛੀ ਲੱਗੀ ਹੋਵੇ, ਇਹ ਜੀ ਵੀਡੀਓ ਦੁਬਾਰਾ ਦੇਖਣਾ ਚਾਹੁੰਦੇ ਹੋ, ਥੱਲੇ ਕਮੈਂਟ ਬੋਕਸ 'ਤੇ ਵੀ ਸਾਨੂੰ ਦੱਸ ਸਕਦੇ ਹਾਂ। ਆਹ ਜਿਹੜੇ ਮੇਰੇ ਦੋਸਤ ਨੇ, ਇਹਨਾਂ ਨੂੰ ਦੁਬਾਰਾ ਫਿਰ ਮੈਂ ਇਕੱਠਿਆਂ ਕਰ ਲਵਾਂ ਕਿਤੇ ਨਾ ਕਿਸੇ ਪਲੇਟਫਾਰਮ ਦੇ ਉੱਪਰ। ਉਮੀਦ ਕਰਦੇ ਤੁਸੀਂ ਇਸ ਦੋਸਤ ਨੂੰ ਬਹੁਤ ਇੰਜੋਏ ਕੀਤਾ ਹੋਵੇਗਾ, ਬਹੁਤ ਅੱਛਾ ਕਰੈਕਟਰ ਸੀਗਾ। ਡੀ ਵੀ ਐਮ ਡੰਗਰ ਡਾਕਟਰ, ਜੇ ਤੁਹਾਡਾ ਕੋਈ ਡੰਗਰ ਡਾਕਟਰ ਕੋਈ ਬਿਮਾਰ ਘਰ ਦੇ ਵਿੱਚ, ਅਤੇ ਕੋਈ ਉਧਰ ਡੰਗਰ ਠੀਕ ਹੁੰਦਾ, ਉਧਰ ਮਾਲਕ ਨੂੰ ਫਾਹ ਹੋ ਜਾਂਦਾ। ਸਾਡੀ ਨਮਾਜ਼ ਦਾ ਟਾਈਮ ਹੋ ਗਿਆ, ਅਸੀਂ ਤਾਂ ਇੱਦਾਂ ਬਣਾਉਂਦੇ ਸੀਗੇ ਭਾਵੇਂ ਸਾਰਾ ਦਿਨ ਬੈਠੇ ਰਹੀਏ, ਕਿਉਂਕਿ ਪੁਰਾਣੇ ਹਜੇ ਅਸੀਂ ਸਕੂਲ ਦੀਆਂ ਗੱਲਾਂ ਨੂੰ ਛੇੜੀਆਂ। ਯਕੀਨ ਕਰੋ, ਸਕੂਲ ਦੀ ਗੱਲ ਛੇੜਨ ਲੱਗ ਜਾਂਦੇ ਨਾ, ਸਾਡੀ ਗੱਲਾਂ ਨਹੀਂ ਸੀ ਮੁੱਕਣੀਆਂ। ਬੜੀ ਮਜ਼ੇਦਾਰ ਦੀ ਸਾਰਾ ਨਵੀਂ ਵੀਡੀਓ ਦੇ ਵਿੱਚ ਸਕੂਲ ਦੀਆਂ ਗੱਲਾਂ ਵੀ ਛੇੜਾਂਗੇ, ਇੱਕ ਨਵੀਂ ਵੀਡੀਓ 'ਚ ਦੁਬਾਰਾ ਫਿਰ ਜਲਦੀ ਮੁਲਾਕਾਤ ਹੋਏਗੀ। ਕਦੋਂ ਆਉਣਾ ਵਾਪਸ ਜਾਵਾਂਗੇ ਤਿੰਨ ਫਾਰਮ ਤੋਂ ਦੁਬਾਰਾ ਛੁੱਟੀ ਦੇ ਉੱਪਰ? 2 ਮਹੀਨੇ ਬਾਅਦ, 2 ਮਹੀਨੇ ਬਾਅਦ ਇਨਸ਼ਾਅੱਲਾ ਦੁਬਾਰਾ ਫਿਰ ਮੁਲਾਕਾਤ ਹੋਏਗੀ ਇਸ ਦੋਸਤ ਨਾਲ, ਯੂਟਿਊਬ ਦੇ ਹਵਾਲੇ ਨਾਲ ਗੱਲਬਾਤ ਕਰਨੀ, ਇਹਨਾਂ ਕੋਈ ਡੰਗਰ ਡਾਕਟਰ ਦੇ ਆਵਾਜ਼ ਨਾਲ ਗੱਲ ਕਰਨੀ, ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਦਿਓ ਇਜਾਜ਼ਤ, ਪਾਕਿਸਤਾਨ ਜ਼ਿੰਦਾਬਾਦ। ਐਂਡ ਦੇ ਭੁੱਖ ਦੇ ਲੈਣੇ ਵੀ ਪਾਤੀ ਕਿਹੜੀ ਸਬਸਕ੍ਰਾਈਬਰ ਵਾਲੀ? ਸਬਸਕ੍ਰਾਈਬਰ ਦੀ, ਸਬਸਕ੍ਰਾਈਬਰ ਨੂੰ ਇੱਜ਼ਤ ਦਿਓ, ਇੰਤਜ਼ਾਰ ਕਰਦਾ ਤੁਸੀਂ, ਉਹਨੂੰ ਕੀ ਫਾਇਦਾ? ਪੈਸੇ ਤੁਸੀਂ ਕਮਾ ਗਏ ਸਾਰੇ, ਉਹਨੂੰ ਇਸ ਕਰਕੇ ਆਪਣੇ ਸਬਸਕ੍ਰਾਈਬਰ ਨੂੰ ਇੱਜ਼ਤ ਦਿਓ।